ਤਾਂ ਜੇ ਕਿਸੇ ਵੀ MP ਉਮੀਦਵਾਰ ਨੇ ਕੋਈ ਵੀ ਕ੍ਰਾਈਮ ਕੀਤਾ ਹੈ ਤਾਂ 3 ਵਾਰ ਉਸ ਨੂੰ ਅਖਬਾਰ ਦੇ ਵਿੱਚ ਪਬਲਿਸ਼ ਕਰਵਾਉਣਾ ਪਵੇਗਾ, ਲੋਕਾਂ ਨੂੰ ਜਾਣਕਾਰੀ ਦੇਣੀ ਪਵੇਗੀ ਕਿ ਉਸ 'ਤੇ ਕਿਸ ਗੱਲ ਦਾ ਪਰਚਾ ਪਿਆ ਹੈ, ਕਿਹੜੇ ਥਾਣੇ ਦੇ ਵਿੱਚ ਉਸਦੇ ਖਿਲਾਫ FIR ਦਰਜ ਹੋਈ ਹੋਈ ਹੈ ਅਤੇ ਫੈਸਲਾ ਕੀ ਆਇਆ ਹੈ, ਪੂਰੀ ਡਿਟੇਲ ਦੇ ਨਾਲ ਜਾਣਕਾਰੀ ਦੇਣੀ ਪਵੇਗੀ। ਤਾਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਇਸ ਚੀਜ਼ ਦੀ ਜਾਣਕਾਰੀ ਦਿੱਤੀ ਗਈ ਹੈ। ਪਹਿਲੀ ਵਾਰ ਹੋਇਆ ਹੈ ਕਿ ਕਿਸੇ ਉਮੀਦਵਾਰ ਨੂੰ, ਜਿਵੇਂ ਕਿ ਕਿਸੇ ਪਾਰਟੀ ਦੇ ਵੱਲੋਂ ਕਿਸੇ ਵੱਡੇ ਨਾਮੀ ਸ਼ਖਸ ਨੂੰ ਉਮੀਦਵਾਰ ਐਲਾਨਿਆ ਗਿਆ ਤਾਂ ਜੇਕਰ ਉਸਦੇ ਖਿਲਾਫ ਕੋਈ ਪਰਚਾ ਦਰਜ ਹੈ, ਚਾਹੇ ਉਹ ਝੂਠਾ ਹੋਵੇ ਚਾਹੇ ਸੱਚਾ, ਯਾਨੀ ਕਿ ਜੋ FIR ਦਰਜ ਹੋਈ ਹੋਈ ਹੈ ਉਸ ਬਾਰੇ ਤੁਹਾਨੂੰ ਇੱਕ ਵਾਰ ਨਹੀਂ, ਦੋ ਵਾਰ ਨਹੀਂ, 3 ਵਾਰ ਜਾਣਕਾਰੀ ਦੇਣੀ ਪਵੇਗੀ, ਅਖਬਾਰ ਦੇ ਵਿੱਚ ਪਬਲਿਸ਼ ਕਰਵਾਉਣਾ ਪਵੇਗਾ ਤਾਂ ਕਿ ਜਿਹੜੇ ਲੋਕ ਨੇ ਉਹ ਜਾਗਰੂਕ ਹੋ ਜਾਣ ਅਤੇ ਸੋਚ ਸਮਝ ਕੇ ਵੋਟ ਪਾਉਣ MP ਨੂੰ। ਪਾਰਟੀ ਨੂੰ ਵੀ ਹੁਕਮ ਜਾਰੀ ਕੀਤੇ ਨੇ ਕਿ ਹਰੇਕ ਪਾਰਟੀ ਆਪਣੇ ਉਮੀਦਵਾਰਾਂ ਦੇ ਕ੍ਰਿਮੀਨਲ ਰਿਕਾਰਡ ਦਾ ਵੇਰਵਾ ਦੇਵੇਗੀ ਆਪਣੇ ਸੋਸ਼ਲ ਮੀਡੀਆ ਅਕਾਊਂਟਸ 'ਤੇ ਅਤੇ ਅਖਬਾਰਾਂ 'ਤੇ, ਜਿੱਥੇ ਜਿੱਥੇ ਪਬਲਿਕ ਪੜ੍ਹ ਸਕਦੀ ਹੈ ਉੱਥੇ ਉੱਥੇ ਜਾਣਕਾਰੀ ਦੇਣੀ ਪਵੇਗੀ ਕਿ ਤਾਂ ਕਿ ਪਬਲਿਕ ਸਹੀ ਉਮੀਦਵਾਰ ਚੁਣੇ। ਹਰੇਕ ਚੀਜ਼ ਦਾ ਦੋਨੇ ਪਹਿਲੂ ਜਾਣ ਕੇ, ਜਿਵੇਂ ਕਿ ਇਲੈਕਸ਼ਨ ਆਉਂਦੇ ਨੇ, ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾਂਦਾ ਹੈ, ਵੱਡੇ ਵੱਡੇ ਦਾਅਵੇ ਠੋਕੇ ਜਾਂਦੇ ਨੇ, ਪਰ ਉਹ ਇਸ ਗੱਲ ਦੀ ਜਾਣਕਾਰੀ ਨਹੀਂ ਦਿੰਦੇ ਕਿ ਉਹਨਾਂ ਦੇ ਖਿਲਾਫ ਕੀ ਕੋਈ ਕ੍ਰਿਮੀਨਲ ਰਿਕਾਰਡ ਹੈ। ਇਹ ਕਦੇ ਵੀ ਜਾਣਕਾਰੀ ਕੋਈ ਵੀ ਨੇਤਾ ਜਾਂ MP ਤੁਹਾਨੂੰ ਦਿੰਦਾ ਹੋਇਆ, ਉਮੀਦਵਾਰ ਦਿੰਦਾ ਹੋਇਆ ਤੁਹਾਨੂੰ ਨਹੀਂ ਦਿਖਾਈ ਦਿੱਤਾ ਹੋਵੇਗਾ। ਪਰ ਹਰੇਕ ਨੂੰ ਜਿਸ ਜਿਸ ਖਿਲਾਫ ਪਰਚਾ ਪਿਆ ਹੈ, ਜਿਸ ਜਿਸ ਖਿਲਾਫ FIR ਦਰਜ ਹੈ, ਉਸ ਨੂੰ ਇੱਕ ਵਾਰ ਨਹੀਂ, ਦੋ ਵਾਰ ਨਹੀਂ, 3 ਵਾਰ ਜਾਣਕਾਰੀ ਦੇਣੀ ਪਵੇਗੀ, ਉਹ ਵੀ ਅਖਬਾਰ ਦੇ ਵਿੱਚ ਪਬਲਿਸ਼ ਕਰਵਾ ਕੇ। ਅਖਬਾਰ ਦੇ ਵਿੱਚ ਪਬਲਿਸ਼ ਕਰਵਾਉਣ ਤੋਂ ਬਾਅਦ ਇਹ ਸਾਰੇ ਓਬਜ਼ਰਵਰ ਜਿਹੜੇ ਨੇ, ਇਲੈਕਸ਼ਨ ਕਮਿਸ਼ਨ ਦੇ ਵੱਲੋਂ 2100 ਓਬਜ਼ਰਵਰ ਬਿਠਾਏ ਹੋਏ ਨੇ ਜਿਹੜੇ ਇਸ ਚੀਜ਼ 'ਤੇ ਨਿਗਰਾਨੀ ਰੱਖਣਗੇ ਕਿ ਕਿਸ ਕਿਸ, ਕਿਉਂਕਿ ਉਹਨਾਂ ਦੇ ਕੋਲ ਸਾਰੇ ਰਿਕਾਰਡ ਨੇ, ਜਿਸ ਜਿਸ ਉਮੀਦਵਾਰ ਦੇ ਖਿਲਾਫ਼ ਪਹਿਲਾਂ ਕੋਈ ਪਰਚਾ ਦਰਜ ਹੋਇਆ ਹੈ ਜਾਂ ਫਿਰ ਉਸ 'ਤੇ ਕੋਈ ਕੇਸ ਚੱਲ ਰਿਹਾ ਹੈ, ਇਲੈਕਸ਼ਨ ਕਮਿਸ਼ਨ ਨੂੰ ਉਸ ਦੀ ਜਾਣਕਾਰੀ ਹੋਵੇਗੀ। ਇਲੈਕਸ਼ਨ ਕਮਿਸ਼ਨ ਇਹ ਵੀ ਦੇਖੇਗੀ ਕਿ MP ਉਮੀਦਵਾਰ ਜਿਹੜਾ ਹੈ ਉਹ ਆਪਣੇ ਇਹ ਜਾਣਕਾਰੀ ਲੋਕਾਂ ਤੱਕ ਸਾਂਝੀ ਕਰ ਰਿਹਾ ਹੈ ਜਾਂ ਨਹੀਂ। ਜੇਕਰ ਕਿਸੇ ਵੀ MP ਉਮੀਦਵਾਰ ਦੇ ਵੱਲੋਂ ਇਹ ਜਾਣਕਾਰੀ ਨਹੀਂ ਦਿੱਤੀ ਜਾਂਦੀ ਤਾਂ ਉਸ ਦੇ ਖਿਲਾਫ਼ ਕਾਰਵਾਈ ਵੀ ਹੋ ਸਕਦੀ ਹੈ ਕਹਿ ਸਕਦੇ ਹਾਂ। ਅਤੇ ਪਾਰਟੀ ਜਿਹੜੀ ਹੈ, ਜਿਵੇਂ ਕਿ ਇੱਕ ਪੋਲੀਟੀਕਲ ਪਾਰਟੀ ਹੈ, ਉਸਨੇ ਆਪਣਾ ਉਮੀਦਵਾਰ ਐਲਾਨਿਆ, ਉਸ ਉਮੀਦਵਾਰ ਨੂੰ ਐਲਾਨਣ ਦੇ ਨਾਲ ਨਾਲ ਉਸਦਾ ਕ੍ਰਿਮੀਨਲ ਬੈਕਗ੍ਰਾਉਂਡ ਜੇਕਰ ਹੈ ਤਾਂ ਉਸਦੀ ਜਾਣਕਾਰੀ ਲੋਕਾਂ ਨੂੰ ਜਨਤਕ ਕਰਵਾਉਣੀ ਪਾਰਟੀ ਦੀ ਜ਼ਿੰਮੇਵਾਰੀ ਬਣਦੀ ਹੈ। ਇਸ ਤਰੀਕੇ ਦਾ ਕਹਿਣਾ ਇਲੈਕਸ਼ਨ ਕਮਿਸ਼ਨ ਦਾ। ਤਾਂ ਦੱਸ ਦਈਏ ਕਿ ਇਲੈਕਸ਼ਨ ਕਮਿਸ਼ਨ ਨੇ ਇਹ ਹੁਕਮ ਜਾਰੀ ਕੀਤੇ ਨੇ, ਇਸ ਵਾਰ ਕਈ ਫੇਰ ਬਦਲਾਅ ਕੀਤੇ ਗਏ ਨੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਚੋਣਾਂ ਨੂੰ ਲੈ ਕੇ। ਤਾਂ ਹੁਣ ਦੱਸ ਦਈਏ ਕਿ ਪੂਰੇ ਭਾਰਤ ਭਰ ਦੇ ਵਿੱਚ ਕੁੱਲ 7 ਫੇਜ਼ ਦੇ ਵਿੱਚ ਇਲੈਕਸ਼ਨ ਹੋਵੇਗੀ। ਪਹਿਲੀ ਫੇਜ਼ ਦੇ ਵਿੱਚ 21 ਰਾਜਾਂ ਦੇ ਵਿੱਚ ਵੋਟਾਂ ਪੈਣਗੀਆਂ। 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣਗੀਆਂ, ਪੰਜਾਬ ਦੇ ਨਾਲ ਨਾਲ ਚੰਡੀਗੜ੍ਹ ਦੇ ਵਿੱਚ ਵੀ ਵੋਟਾਂ 1 ਜੂਨ ਨੂੰ ਪੈਣਗੀਆਂ, ਅਤੇ ਪੂਰੇ ਦੇਸ਼ ਭਰ ਦੇ ਜਿਹੜੇ ਨਤੀਜੇ ਨੇ ਉਹ 4 ਜੂਨ ਨੂੰ ਐਲਾਨੇ ਜਾਣਗੇ। ਹਰਿਆਣਾ ਦੇ ਵਿੱਚ 6ਵੇਂ ਫੇਜ਼ ਦੇ ਵਿੱਚ 25 ਮਈ ਨੂੰ ਇਹ ਵੋਟਾਂ ਪੈਣਗੀਆਂ। ਹੁਣ ਤੁਸੀਂ ਚੁਣਨਾ ਹੈ ਆਪਣਾ MP, ਆਪਣੇ ਇਲਾਕੇ ਦਾ MP ਜਿਸ ਦੇ ਨਾਲ ਪੂਰੀ ਦੇਸ਼ ਦੀ ਸਰਕਾਰ ਬਣੇਗੀ, ਤੁਹਾਡੀ ਹੱਕਾਂ ਨੂੰ ਲੈ ਕੇ ਉਹ ਲੋਕ ਸਭਾ ਦੇ ਵਿੱਚ ਗੱਜੇਗਾ। ਇਸੇ ਲਈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਜੇਕਰ ਕਿਸੇ MP ਉਮੀਦਵਾਰ ਦੇ ਖਿਲਾਫ਼ ਕੋਈ ਪਰਚਾ ਦਰਜ ਹੈ, ਚਾਹੇ ਉਹ ਬਤੌਰ MP ਹੈ, ਉਸ ਨੂੰ ਵੀ ਆਪਣੇ ਜਿਹੜੇ ਪਰਚੇ ਪਏ ਨੇ, ਜਿਹੜੇ ਕੇਸ ਪਏ ਨੇ, ਜੇਕਰ ਉਹ ਉਮੀਦਵਾਰ ਹੈ, ਜੇਕਰ ਉਹ ਆਪਣੇ ਇਲਾਕੇ ਦੇ ਵਿੱਚ ਮੁੜ ਤੋਂ ਚੋਣ ਲੜ ਰਿਹਾ ਹੈ, ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ,
ਤਾਂ ਉਸ ਨੂੰ ਵੀ ਆਪਣੇ ਤੇ ਪਏ ਪਰਚਿਆਂ ਬਾਰੇ 3 ਵਾਰ ਅਖਬਾਰ ਦੇ ਵਿੱਚ ਜਾਣਕਾਰੀ ਦੇਣੀ ਪਵੇਗੀ। ਤੇ ਤੁਹਾਨੂੰ ਕਿਵੇਂ ਲੱਗਿਆ ਇਲੈਕਸ਼ਨ ਕਮਿਸ਼ਨ ਦਾ ਇਹ ਫੈਸਲਾ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਸੋਚ ਸਮਝ ਕੇ ਪਾਇਓ ਆਪਣੀ ਕੀਮਤੀ ਵੋਟ।